टाउन मोहम्मदी है, ये नगर मोहम्मद है। सियालकोट में दो लामा दो मान जमे हैं, एक इकबाल मैंने देखा दूजा एहसान मैंने देखा। इन दोनों को पढ़ के ये मैंने ये जाना है, इकबाल मुहम्मदी है, एहसान मुहम्मदी है। दो लामा जमे सियालकोट च, और जरा सुनिए बड़ा कीमती जुमला। सियालकोट को अल्लाह ने तीसरा लामा दिया, सेनेटर प्रोफेसर साजिद मीर साहब। पाकिस्तान च सारे तोशाखाना चोरां ने, किसी ने बेडशीट ली, किसी ने पाइनएप्पल, किसी ने उत्थों कड़ी चुकी, तो जिन्हां ने कड़ी चुकी वो आंदे दूजियां भी चुकी। मैं कहा 99 चोर ने, तुसी क्यों बने? तो जो गल सुनो, मैं कहा 99 चोर ने, सोवा भी चोर है, फिर सादक मीन क्यों क्या? पहला चोर है जड़ा मूह मनिया तो गल। अच्छा अच्छा, कई ये भी कहन देने, चल शुक्र है साढ़े ने चोरी की, तो दूजे फड़े गए ना, है तानू अजे ट्रक की पेटी है। वेखो उन्हें कहा शर्मिंदे दे रुख हो गया, उन्हें कहा छावे पवांगे। हाँ वेखो है आंदे ने जी साढ़े ने चोरी की, दूजिया सारे की चोरी फड़ी गई। ओए उन्होंने तो तुम पहले ही चोर किया, तो वह तो वाकई जनाब तोशे खाने चे सारिया ने चोरी की है। किसी ने अल्लाह सोने रमजान च मंगयाई बड़ी है, सानू भी कोई तोशे खाने का बाजार विखा जितों महंगिया चीज़ा से सस्तिया लैके महंगिया बेच दईए। अल्लाह सोनिया पाकिस्तान दे अमीर सियासतदान तोशे खाने चो सस्ती चीज लैके बाहर दे मुल्कां च महंगी वेच आए। नोट लै आए, डालर पाउंड लै आए, रियाल लै आए, दिरम लै आए, उन्हां कंपनियां बना लिया। बेनियाज रब्बा असी ते सिर्फ तेरे कोल एक मकान मंगने, रोटी इज्जत दी मंगने, असी तेरे कोल कोठियां कारां नहीं मंगदे। ते अल्लाह इन्हां नूं कोई तोशे खाने का बाजार विखा, पर सियासतदाना कोलो बचेगा ते सानू लबेगा। आ सुनिए तुम्हें सियालकोट वाला मुबारक हो। सियालकोट के प्रोफेसर सेनेटर साजिद मीर साहब, लामा साजिद मीर चार स्टैंडिंग कमेटियों के चेयरमैन रहे, और जीपी गिलगित बल्तिस्तान और मूरे कश्मीर के जनाब चेयरमैन रहे, चारों टंडोर गुजर गए, अब भी चुनावी चेयरमैन हैं, मगर दुनिया सभी ने तोशा खानों से कुछ ना कुछ लिया है। साजिद मीर ने तोशा खाना से तस्वीर लेनी भी पसंद नहीं की है। सियालकोट वालों, तुमने अपने इस फर्जंद को चार पांच दफा सेनेटर बनते देखा, मगर किसी आंख ने साजिद मीर को तोशा खाना से चोरी करते नहीं देखा। टेल लाया सारे आने कि कोई लभिए, लभ किवें सकदे ने जेड़ा हर साल रोजिया च मसल्ला कुरान सुनाए। इस उम्र च भी 80-85 साल की उम्र च ते लीडर किन्ना सादा है, सियालकोट की गली च आपे ही दही लैन चले जाता है, दुध लैन आपे चले जाता है। लियाओ इहो जिहा लीडर इत्थे, मौलवी की जुत्ती ना फड़िए मौलवी नाराज हो जाते भी मेरी जुत्ती नहीं फड़ी। अच्छी गल ओ, मैं झूठ नहीं बोलिया। हाय हाय हाय, वो तोशे खाने चो ना बेडशीटा नहीं छड़िया, पाइनएप्पल
ਓਏ ਹੋਏ ਵੇਖੋ ਓਏ ਘੜੀਆਂ ਆਉਂਦੇ ਨੇ ਪੰਜਾਬੀ 'ਚ ਕਹਿੰਦੇ ਨੇ ਪੰਜਾਬੀ 'ਚ ਕੋਈ ਖੇ ਖਾਣੀ ਬੰਦਾ ਚੰਗੀ ਖਾਏ ਮੂੰਹ ਕਾਲਾ ਕਰਾਇਆ ਮਾਂ ਵੀ ਅੰਨੀ ਧੀ ਵੀ ਅੰਨੀ ਪੁੱਤ ਵੀ ਅੰਨਾ ਅੰਨਾ ਏ ਜਵਾਈ ਅਤੇ ਰੱਬ ਨੇ ਸਾਨੂੰ ਭਾਗ ਲਾਇਆ ਅੱਗੋਂ ਨੌਂ ਵੀ ਅੰਨੀ ਆਈ ਹੈ ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ ਜਿੱਥੇ ਹੋਵੇ ਵਿਹੜਾ ਕਮਲਾ ਉਹਨੂੰ ਸਮਝਾਵੇ ਕਿਹੜਾ ਜਿੰਨਾ ਸਮਝਾਉਣਾ ਸੀ ਵੀ ਚੋਰੀ ਨਾ ਕਰੋ ਜਿੰਨਾ ਕਾਨੂੰਨ ਬਣਾਉਣਾ ਸੀ ਵੀ ਚੋਰੀ ਨਾ ਕਰੋ ਉਹ ਖੁਦ ਹੀ ਚੋਰ ਨਿਕਲੇ ਸਾਰੇ ਮਗਰ ਐਸਨ ਇਕਬਾਲ ਬੰਦਾ ਚੰਗਾ ਨਿਕਲਿਆ ਐਸਨ ਇਕਬਾਲ ਨਾਰੋਵਾਲ ਵਾਲਾ ਪ੍ਰੋਫੈਸਰ ਸਾਹਿਬ ਨੇ ਕਿਹਾ ਮੇਰੇ ਕੋਲ ਭਾਈ ਪੈਸੇ ਹੋਰ ਲੈ ਲਓ ਮੈਂ ਇਹ ਚੋਰੀ ਵਾਲਾ ਦਾਗ ਆਪਣੇ ਜ਼ਿੰਮੇ ਨਹੀਂ ਲੈਣਾ ਚਾਹੁੰਦਾ ਹਾਲਾਂ ਕਾਨੂੰਨ ਹੈਗਾ ਸੀ ਵੀ ਚੀਜ਼ ਸਸਤੀ ਲੈ ਸਕਦੇ ਹੋ ਤੁਸੀਂ ਥੋੜ੍ਹੇ ਪੈਸੇ ਦੇ ਕੇ ਵੇਖੋ ਨਾ ਇਹਨਾਂ ਚੋਰਾਂ ਆਪਣੇ ਲਈ ਕਾਨੂੰਨ ਵੀ ਕਿਹੜੇ ਸਸਤੇ ਬਣਾਏ ਨੇ ਹੱਥ ਸੌਖੇ ਓਏ ਸਾਨੂੰ ਅੱਲਾ ਮਾਫ ਕਰੇ ਮੌਲਵੀਆਂ ਨੂੰ ਪੁੱਛਦੇ ਨੇ ਤੁਹਾਡੇ ਕੋਲ ਪੈਸੇ ਕਿੱਥੋਂ ਆਏ ਮਰ ਜੇ ਹੁਣ ਦੱਸੀਏ ਵੀ ਰਹਿਮਾਨ ਟਾਉਣ ਵਾਲੀ ਮਸੀਹ ਤੋਂ ਇੰਨੇ ਮਿਲੇ ਸੀ ਹੁਣ ਦੱਸੀਏ ਵੀ ਕੋਟਲੀ ਬਹਿਰਾਮ 'ਚੋਂ ਕਿੰਨੇ ਮਿਲੇ ਸੀ ਹਾਂ ਜਾਬਰ ਨੇ ਕੱਲ੍ਹ ਕਿੰਨੇ ਦੇਣੇ ਨੇ ਹੇਠ ਮਹਿਮੂਦ ਨੇ ਕਿੰਨੇ ਦਿੱਤੇ ਨੇ ਹੁਣ ਇਹ ਵੀ ਦੱਸੀਏ ਵੀ ਇਹਨੇ ਚੌਲ ਵੀ ਗੱਡੀ 'ਚ ਰੱਖੇ ਨੇ ਉਹ ਬੋਲੋ ਤਾਂ ਸਹੀ ਹੈ ਹੁਣ ਹਰ ਗੱਲ ਤਾਂ ਹਕੂਮਤ ਨੂੰ ਅਸੀਂ ਦੱਸ ਨਹੀਂ ਸਕਦੇ ਓਏ ਤੁਸੀਂ ਕੱਖ ਵੀ ਨਹੀਂ ਛੱਡਿਆ ਤੁਹਾਨੂੰ ਕਿਸੇ ਨਹੀਂ ਹੈ ਅੱਲਾ ਜਾਣਦਾ ਲਫ਼ਜ਼ ਬੜਾ ਵੱਡਾ ਹੈ ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ ਜਿੱਥੇ ਹੋਵੇ ਵਿਹੜਾ ਕਮਲਾ ਉਹਨੂੰ ਸਮਝਾਵੇ ਕਿਹੜਾ ਜਿੰਨਾ ਸਮਝਾਉਣਾ ਉਹ ਤਾਂ ਆਪ ਚੋਰ ਨਿਕਲੋ ਬੋਲੋ ਚੋਰੀ ਲੱਖ ਦੀ ਹੋਵੇ ਚੋਰੀ ਕੱਖ ਦੀ ਹੋਵੇ ਚੋਰੀ ਉੱਚੀ ਬੋਲੋ ਚੋਰੀ ਚੋਰੀ ਹੁੰਦੀ ਹਜ਼ਰਤ ਉਮਰੇ ਫਾਰੂਕ ਰਜ਼ੀ ਅੱਲਾਹ ਤਾਲਾ ਨੂੰ ਉਹਨਾਂ ਦੇ ਦੌਰ 'ਚ ਇੱਕ ਗਵਰਨਰ ਨੂੰ ਬੜੇ ਨਾਮ ਮਿਲੇ ਉਹ ਲੈ ਕੇ ਘਰ ਨੂੰ ਤੁਰੇ ਜਾਣ ਹਜ਼ਰਤ ਕਹਿੰਦੇ ਨੇ ਆਹ ਨਾਮ ਨੂੰ ਕਿੱਧਰ ਲਈ ਜਾ ਰਹੇ ਕਹਿੰਦੇ ਇਹ ਘਰ ਨਹੀਂ ਉੱਥੇ ਬੈਤੁਲ ਮਾਲ ਜਮ੍ਹਾਂ ਕਰਾ ਕਹਿੰਦੇ ਜੀ ਮੈਨੂੰ ਮਿਲੇ ਨੇ ਕਹਿੰਦੇ ਹੁਣ ਤੇਰਾ ਇਲਾਜ ਕਰਨੇ ਗਵਰਨਰੀ ਵਾਪਸ ਲਈ ਉਹਨੂੰ ਭੇਡਾਂ ਚਾਰਨ 'ਤੇ ਲਾਇਆ ਕਿ ਚੱਲ ਬੈਤੁਲ ਮਾਲ ਦੀਆਂ ਬੱਕਰੀਆਂ ਚਾਰ ਅਤੇ ਥੋੜ੍ਹੇ ਕੁ ਦਿਨ ਲੰਘੇ ਨਾ ਪੁੱਛਿਆ ਵੀ ਉਹ ਤੋਹਫੇ ਤੋਹਫੇ ਨਹੀਂ ਮਿਲੇ ਕਹਿੰਦੇ ਜੀ ਮੈਨੂੰ ਸਮਝ ਆ ਗਈ ਸਮਝ ਕੀ ਆਈ ਕਿ ਤੋਹਫੇ ਤੈਨੂੰ ਨਹੀਂ ਮਿਲੇ ਤੋਹਫੇ ਤੇਰੀ ਕੁਰਸੀ ਨੂੰ ਮਿਲੇ ਨੇ ਤੋਹਫੇ ਤੇਰੇ ਅਹੁਦੇ ਨੂੰ ਮਿਲੇ ਨੇ ਉੱਚੀ ਮੀਰੇ ਜਮਾਤ ਇਸਲਾਮੀ ਸੈਯਦ ਮੁਨੱਵਰ ਹਸਨ ਅੱਲਾ ਉਸਕੀ ਕਬਰ ਜੰਨਤ ਕਾ ਬਾਗ ਬਣਾਏ ਉਨਕੀ ਬੇਟੀ ਕੀ ਸ਼ਾਦੀ ਕੇ ਮੌਕੇ ਪੇ ਉਨਕੋ ਜਿਤਨੇ ਸਲਾਮੀ ਪੜ੍ਹੀ ਨਾ ਵੋ ਸਾਰੀ ਸਲਾਮੀ ਇਕੱਠੀ ਕਰਕੇ ਨਾ ਮਨਸੂਰਾ ਆਪਣੇ ਦਫ਼ਤਰ ਮੇਂ ਜਮ੍ਹਾਂ ਕਰਾ ਦੀ ਛੋੜੇ ਮੋਬਾਈਲ ਬੜੀ ਕੀਮਤੀ ਬਾਤ ਥੀ ਇਹ ਮੋਬਾਈਲ ਨਾ ਮਸਜਿਦ ਮੇਂ ਯੂਜ਼ ਕੀਆ ਕਰੋ ਅੱਲਾ ਕੇ ਲੀਏ ਕੈਮਰਾ ਲਗਾ ਹੋਤਾ ਹੈ ਸਟੇਜ ਪੇ ਜਬ ਯੂਜ਼ ਹੋਤਾ ਨਾ ਲੋਕ ਦੇਖਤੇ ਸੁਣੀਏ ਪਲੀਜ਼ ਮੇਰੇ ਮੋਬਾਈਲ ਬੰਦ ਨੇ ਨਾ ਅਤੇ ਤੁਹਾਡੇ ਵੀ ਬੰਦ ਹੋਣੇ ਚਾਹੀਦੇ ਮੈਂ ਕਿੱਡਾ ਕੀਮਤੀ ਗੱਲ ਸਮਝਾ ਮਨਸੂਰੇ ਜਾ ਕੇ ਅਤੇ ਉਹ ਸਾਰੇ ਤੋਹਫੇ ਜਮ੍ਹਾਂ ਕਰਾਏ ਕਹਿਣ ਲੱਗੇ ਮੈਨੂੰ ਨਹੀਂ ਮਿਲੇ ਇਹ ਜਮਾਤ ਇਸਲਾਮੀ ਦੇ ਮੀਰ ਨੂੰ ਮਿਲੇ ਨੇ ਅਤੇ ਲਿਹਾਜ਼ਾ ਤੋਹਫੇ ਮੇਰੇ ਨਹੀਂ ਇਹ ਜਮਾਤ ਦੇ ਨੇ ਅਤੇ ਆਪਣੀ ਬੇਟੀ ਨੂੰ ਵੀ ਕਿਹਾ ਕਿ ਬੇਟੀ ਇਹ ਤੇਰੇ ਬਾਪ ਨੂੰ ਤੋਹਫੇ ਨਹੀਂ ਮਿਲੇ ਇਹ ਜਿਹੜਾ ਵੀ ਆਇਆ ਹੈ ਉਹਦੇ ਉਹਨੇ ਵੇਖਿਆ ਇਹ ਜਮਾਤ ਇਸਲਾਮੀ ਦਾ ਮੀਰ ਹੈ ਉਹਦੀ ਧੀ ਦੀ ਸ਼ਾਦੀ 'ਤੇ ਚੱਲਾਂ ਇਹ ਇੱਥੇ ਨੇਕ ਲੋਕ ਅਤੇ ਅਸੀਂ ਮੈਂ ਕਈ ਮਸਜਿਦਾਂ ਦੀਆਂ ਇੰਤਜ਼ਾਮੀਆਂ ਵਿਖਾ ਸਕਦਾ ਕਈ ਇੱਕ ਨਹੀਂ ਮੇਰੀ 26 ਸਾਲ ਸਰਵਿਸ ਹੈ ਹਾਫਿਜ਼ ਰਹਿਮਾਨ ਸਾਹਿਬ ਜੁਮਾ ਪੜ੍ਹਾਉਂਦਿਆਂ ਜਲਸੇ ਕਰਦਿਆਂ ਮੈਨੂੰ ਕਿੰਨੇ ਸਾਲ ਹੋ ਗਏ 26 ਸਾਲ ਹੋ ਗਏ ਮੇਰੀ ਬਿਹਤਰੀਨ ਜਵਾਨੀ ਦੀ ਉਮਰ ਬਚਪਨ ਲੜਕਪਨ ਦੀਨ 'ਚ ਗੁਜ਼ਰਿਆ 10-11 ਸਾਲ ਦੀ ਉਮਰ 'ਚ ਮੈਂ ਸ਼ੁਰੂ ਕੀਤਾ ਸੀ ਦੀਨ ਦਾ ਕੰਮ ਜਦੋਂ ਮੈਂ ਜੁਮਾ ਪੜ੍ਹਾਉਣਾ ਸ਼ੁਰੂ ਕੀਤਾ 10-11 ਸਾਲ ਦੀ ਉਮਰ 'ਚ ਅਤੇ ਅਗਲੀ ਗੱਲ ਜਿਹੜੀ ਸਮਝਾਉਣੀ ਉਹ ਸੁਣੋ 26 ਸਾਲ ਦੀ ਸਰਵਿਸ ਦਾ ਮੈਂ ਤੁਹਾਨੂੰ ਤਜਰਬਾ ਅਤੇ ਗੱਲ ਅਤੇ ਬਾਅਦ ਦੱਸਣ ਲੱਗਾ ਤੁਸੀਂ ਆਪਣੇ ਦਿਲ 'ਚ ਗੱਲ ਰੱਖੋ ਕਿੰਨੇ ਦੋਸਤ ਹੈ ਬਾਪ ਬੈਠੇ ਅੱਜ ਅਸੀਂ ਆਪਣੇ ਮਸਜਿਦਾਂ 'ਚ ਵਿਜ਼ਿਟ ਕਰੀਏ ਨਾ ਮੈਂ ਕਿੰਨੀਆਂ ਮਸਜਿਦਾਂ ਆਪਣੇ ਕੰਨੀ ਅੱਖੀ ਕੰਨੀ ਸੁਣੀ ਅੱਖੀ ਵੇਖੀ ਕਿ ਮਸਜਿਦ ਦੀ ਇੰਤਜ਼ਾਮੀਆ ਮਸਜਿਦ ਦੀ ਕੋਈ ਚੀਜ਼ ਲੈਣ ਗਈ ਅਤੇ ਰਾਹ 'ਚ ਉਹਨਾਂ ਸ਼ਿਕੰਜਵੀਂ ਪੀਤੀ ਅਤੇ ਸ਼ਿਕੰਜਵੀਂ ਦੇ ਪੈਸੇ ਵੀ ਮਸਜਿਦ ਰਜਿਸਟਰ 'ਚ ਲਿਖੇ ਕਿ ਅਸੀਂ ਮਸੀਤ ਦੇ ਪੱਲਿਓਂ ਸ਼ਿਕੰਜਵੀਂ ਪੀਤੀ ਕੰਮ ਜੋ ਮਸੀਤ ਦੇ ਗਏ ਮੈਂ ਵਾਕਫ ਹਾਂ
मगर मस्जिदों के इतराज ख़त्म होने चाहिए लोगों के कि ये अमीर लोगों को मस्जिदों के अहदेदार क्यों बनाते हैं। मैं कहता बनाने ही अमीर लोगों के अहदेदार चाहिए कि वो अपनी जेब से कुछ लगाएं, मस्जिद पे बोझ ना बने, अपनी जेब से लगाएं। गरीब बंदे ने अगर मस्जिद का नाम ही ना खादा तो उन्हें रब्बो कोई मोटरसाइकिल लैन दी ना अपने मुंडे की तनखा चो तो मसीत ने आखना कल ये कोई मोटरसाइकिल नहीं सी जो खजानची बनया यदि तो सुनी गई। सच्ची गल कर रहे, अमीर बंदे मस्जिद का खजानची बनाओगे तो लोग बद गुमान नहीं होंगे, कहेंगे भाई उस अल्लाह की खैर ही बड़ी। तुहानू भी मैं कहूँ जे गरीब कोई ईमानदार होवे बनया होवे तो उन्हें बद गुमानी भी ना वेख्या करो। मियां साहब फरमांदे ने बुरा बंदा मैं लभन टुरिया ते मैनू बुरा लभा ना कोई, जद मैं अंदर छाती पाई ते मैथों बुरा ना कोई।